शरीफ कुंजाही, असल नाम मुहम्मद शरीफ। 13 अक्टूबर 1915 नूं गुजरात के मशहूर कस्बे कुंजाह विच पैदा होए। मौलाना गुलाम मुहियुद्दीन आप दे वालिदा नां सी, जबकि वालिदा दा नां फजल नूर बीबी सी। मुढ़ली तलीम अपने वालिद कोलों ही हासिल की थी। फिर कुंजाह दे सनातन धर्म हाई स्कूल तो मैट्रिक दा इम्तहान पास किया। गवर्नमेंट कॉलेज गुजरात तो इंटरमीडिएट करन तो बाद कुंजाह दे इस्लामिया हाई स्कूल विच ही मुलाजम हो गए। मुलाजमत दे नाल नाल पढ़ाई दा सिलसिला भी जारी रखिया, बीए किया। फिर 1941 विच बीटी दा इम्तहान पास किया। अपर डिवीजन क्लर्क दे तौर ते नौकरी की, पर कांग्रसी होन पारों नौकरी तो फारग कर दिते गए। हफीज जलंधरी ने दिल्ली सद के फ्लैग स्टाफ रोड सॉन्ग पब्लिसिटी विच मुलाजमत दे दिती। इस दे नाल नाल आप ने पढ़न लिखन दा सिलसिला ना छड्या। 1954 विच एम ए उर्दू किया, 1956 विच एम ए फारसी किया, ते 1959 विच लैक्चरार फारसी जुबान दे लैक्चरार जिहड़े ने ओह बन गए। गौरमेंट कॉलेज अटक, रावलपिंडी, गोजर खान, जेहलम ते लाला मूसा ते होरना शहरां विच पढ़ांदे रहे। आप फारसी जुबान पढ़ांदे सन। 1973 विच पंजाबी शोबे ओरिएंटल कॉलेज पंजाब यूनिवर्सिटी दे पंजाबी शोबे नाल जुड़ गए। 1975 विच रिटायरमेंट होई, पर आप 1980 ईस्वी तीकर पंजाबी शोबे नाल जुड़े रहे। आपने पंजाबी शोबे दे नाल जुड़ने होया पंजाबी जुबान नू अदब दी ढेर खिदमत भी की। आपने पंजाबी विच लिखना 1931 विच शुरू करता सी। क्या जांदा है कि आपने 1931 दे विच पहली नज़म लिखी। उन्हां दे एक पिंड दे वासी सराज नां दे मुंडे ने जदों चंगे नंबर लै के अमृतसर मैडिकल कॉलेज विच दाखला लिया, ते उस दी अलविदाई तकरीब ते जिहड़े मिसरे जोड़े सन ओह इंज सन, लगियां तरोड़ियां नहीं किसे जोड़ के, ओह अज जोड़ियां नूं चलिया तरोड़ के। इन्हीं है उन्हां दे 1931 दे विच जिहड़ी पंजाबी जुबान दे हवाले नाल पहली लिखत सी। यानी कि बतौरे पंजाबी जुबान दे लिखारी ओह 1931 दे विच उन्होंने लिखना शुरू करता। पंजाबी जुबान तो इलावा वह अंग्रेजी, फारसी ते उर्दू विच भी लिखते रहे। आप दी जिहड़ी पहली किताब 1939 दे विच छापे चढ़ी, वह तर्जमा सी बर्ट्रंड रसल दी फलसफे दी किताब सी रोड ऑफ फ्रीडम। उहदा तर्जमा आज़ादी की राहें दे सरनामे हिट किया। 1941 विच क्रोपाटकन दी किताब कॉन्केस्ट ऑफ ब्रेड दा तर्जमा आज़ाद समाज दे सरनामे नाल किया। यह उन्हां दा मुढ़ला दौर सी जदों उन्होंने लिखना शुरू किया। फिर पंजाबी जुबान दे विच उन्हां दा शेरी मजमूआ जगराते छपिया। यह 1958 विच चढ़दे पंजाब गुरुमुखी रसमुल खत दे विच छपिया गया। ते फिर शाहमुखी रसमुल खत दे विच 1965 दे विच यह किताब 1965 दे विच छपी। खोज परख की किताब चातियां जिदे विच तनकीदी मजमून ने वो 1960 दे विच छपी। इस दे नाल नाल आपने ढेर सारा तर्जमा जिहड़ा है वह पंजाबी जुबान विच कीता। इलामा इकबाल दियां किताबां नूं पंजाबी जुबान विच बड़ा सोहना तर्जमाया गया। जवेदनामा मंजूम तर्जमा 1977 दे विच, इल्मुल इक्तसाद मुआशियात दी किताब 1977 दे विच, फिर पंज सूरां दा मंजूम तर्जमा 1980 दे विच, कुतबाते इकबाल 1977 दे विच। इस तो इलावा जिहड़ा उन्होंने तर्जमा किया पुराने मजीद दा, वो दो जिल्दां विच छापिया गया है, वह 1996 दे विच ए छापिया गया। और कहे फरीद दे नाल 1978 दे विच तर्जमा किया। हीर वारिस शाह दा उर्दू तर्जमा 1992 दे विच
ਸਾਹਮਣੇ ਆਇਆ। ਇਸ ਤੋਂ ਇਲਾਵਾ ਉਹਨਾਂ ਨੇ ਖੁਤਬਾਤੇ ਇਕਬਾਲ ਤੋਂ ਵੱਖ ਜਿਹੜੀਆਂ ਲੁਗਤਾਂ ਮੁਰੱਤਬ ਕੀਤੀਆਂ, ਮੁਖਤਸਰ ਪੰਜਾਬੀ ਲੁਗਤ 1971, ਸਕੈਂਡੀਨੇਵੀਅਨ ਪੰਜਾਬੀ ਰਾਬਤੇ 1991 ਦੇ ਵਿੱਚ, ਔਰ ਪਾਕਿਸਤਾਨੀ ਪੰਜਾਬੀ ਸ਼ਾਇਰੀ ਜਿਹੜੀ ਤਰਤੀਬ ਦਿੱਤੀ ਉਹਨਾਂ ਨੇ, ਉਹਨਾਂ ਦੀ ਕਿਤਾਬ ਮੁਰੱਤਬ ਕੀਤੀ ਹੋਈ ਕਿਤਾਬ ਹੈ 1999 ਦੇ ਵਿੱਚ, ਉਹ ਕਿਤਾਬ ਜਿਹੜੀ ਉਹਨਾਂ ਨੇ ਤਰਤੀਬ ਦਿੱਤੀ। ਇਸ ਤੋਂ ਇਲਾਵਾ ਇੱਕ ਸ਼ੇਰੀ ਮਜਮੂਆ ਫਾਰਸੀ ਜ਼ੁਬਾਨ ਦੇ ਵਿੱਚ ਵੀ ਹੈ, ਜਿਹੜਾ 1997 ਦੇ ਵਿੱਚ ਛਾਇਆ ਹੋਇਆ। ਇਸ ਸ਼ੇਰੀ ਮਜਮੂਏ ਦਾ ਸਰਨਾਵਾ ਸੀ ਦੂਦ ਏ ਦਿਲ, ਜਿਹੜੀ 1997 ਦੇ ਵਿੱਚ ਸਾਹਮਣੇ ਆਈ। ਉਰਦੂ ਸ਼ਾਇਰੀ ਦੇ ਤਿੰਨ ਮਜਮੂਏ ਸਾਹਮਣੇ ਆਏ, 1992 ਦੇ ਵਿੱਚ ਸਿਤਾਰਾ ਏ ਸਹਿਰੀ, 1994 ਦੇ ਵਿੱਚ ਸੂਰਜ ਸੋਚ ਔਰ ਸਾਏ, 1995 ਦੇ ਵਿੱਚ ਲਮਹੋਂ ਕਾ ਸਿਹਰਾ। ਇਸ ਤੋਂ ਇਲਾਵਾ ਸ਼ਾਹ ਦੌਲਾ ਦਰਿਆਈ ਹਯਾਤ ਵ ਤਾਲੀਮਾਤ 1984 ਦੇ ਵਿੱਚ, ਤਾਰੀਖੇ ਗੁਜਰਾਤ ਲਫਸੋਂ ਕੀ ਐਨਕ ਖੋਜ ਪਰਖ 2000 ਦੇ ਵਿੱਚ, ਖੁਤਬਾਤੇ ਇਕਬਾਲ ਉਰਦੂ ਦੇ ਵਿੱਚ ਜਿਹੜਾ ਤਰਜਮਾ 1992 ਦੇ ਵਿੱਚ ਉਹਨਾਂ ਨੇ ਤਰਜਮਾ ਕੀਤਾ ਸੀ। ਆਪ ਦੀ ਕਿਤਾਬ ਜਗਰਾਤੇ ਦੇ ਹਵਾਲੇ ਨਾਲ ਬਤੌਰੇ ਸ਼ਾਇਰ ਉਹਨਾਂ ਨੂੰ ਕਿਵੇਂ ਵੇਖਦੇ ਹਾਂ? ਆਪ ਦੀ ਸ਼ਾਇਰੀ ਦੇ ਵਿੱਚ ਕਈ ਰੰਗ ਨੇ। ਆਪ ਦੇ ਬਾਰੇ ਕਿਹਾ ਜਾਂਦਾ ਹੈ ਕਿ ਆਪ ਨੇ ਸ਼ਾਹ ਹੁਸੈਨ ਦੀ ਰੀਤ ਨੂੰ ਅੱਗੇ ਤੋਰਿਆ, ਆਪ ਨੇ ਹਕੀਕਤ ਪਸੰਦੀ ਨੂੰ ਨਾਲ ਲੈ ਕੇ ਅਜਿਹੀ ਰਵਾਇਤ ਤੋਂ ਬਗਾਵਤ ਕੀਤੀ ਕਿ ਮੁਕਾਮੀ ਗੱਲਾਂ ਕਰਦੇ ਹੋਇਆਂ ਉਹ ਇਜਤਮਾਈ ਅਤੇ ਫਿਰ ਕਦੀ ਕਦੇ ਉਹ ਬੈਨ ਅਲਕਵਾਮੀ ਸਤਾ ਦੀ ਗੱਲ ਕਰ ਰਹੇ ਨੇ, ਅਤੇ ਉਹਨਾਂ ਦੇ ਵਿੱਚ ਜਿਹੜੇ ਰੰਗ ਨੇ ਉਹ ਰੰਗ ਬਿਰੰਗੇ ਮਿਲਦੇ ਨੇ, ਔਰ ਉਹਨਾਂ ਨੇ ਇਨਸਾਨੀ ਨਫਸੀਆਤ ਨੂੰ, ਇਨਸਾਨੀ ਜਜ਼ਬਾਤ ਨੂੰ ਬੜੇ ਕੋਲੋਂ ਦੀ ਵੇਖਿਆ ਔਰ ਫਿਰ ਉਸ ਨੂੰ ਬਿਆਨ ਕੀਤਾ। ਜਦੋਂ ਉਹਨਾਂ ਦੀ ਸ਼ਾਇਰੀ ਦਾ ਅਗਰ ਮਜਮੂਈ ਜਾਇਜ਼ਾ ਲੈਂਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਉਹ ਇੱਕ ਤਾਂ ਰਵਾਇਤ ਤੋਂ ਬਗਾਵਤ ਕਰ ਰਹੇ ਨੇ ਔਰ ਆਪਣੇ ਵੇਲੇ ਦੇ ਸ਼ਾਇਰਾਂ ਤੋਂ ਅੱਗੇ ਦੀ ਸੋਚ ਰੱਖਦੇ ਨੇ। ਉਹਨਾਂ ਨੇ ਜਿਹੜੀ ਗੱਲ ਕੀਤੀ ਉਹਦੇ 'ਚ ਮਕਸਦੀਅਤ ਹੈ, ਉਹਦੇ ਵਿੱਚ ਸਲਾਹ ਦਾ ਪਹਿਲੂ ਹੈ, ਉਹਦੇ ਵਿੱਚ ਅਜਿਹਾ ਰੰਗ ਹੈ ਜਿਹਦੇ ਨਾਲ ਹਕੀਕੀ ਤਸੱਵਰ ਜਿਹੜਾ, ਹਕੀਕੀ ਜਿਹੜੀ ਸੋਚ ਹੈ ਉਹ ਸਾਹਮਣੇ ਆਉਂਦੀ ਹੈ। ਫਿਰ ਜਦੋਂ ਉਹ ਜਜ਼ਬਾਤੀ ਹੋ ਕੇ ਇਨਸਾਨੀ ਰਿਸ਼ਤਿਆਂ ਦੀ ਗੱਲ ਕਰਦੇ ਨੇ ਤੇ ਉਹਦੇ ਵਿੱਚ ਵੀ ਨਵਾਂਪਨ ਨੇ ਔਰ ਉਹਦੇ ਵਿੱਚ ਵੀ ਅਜਿਹਾ ਰੰਗ ਨਜ਼ਰ ਆਉਂਦਾ ਹੈ ਜਿਹਦੇ ਵਿੱਚ ਮੁਆਸ਼ਰਤੀ ਕਈ ਪੱਖ ਜਿਹੜੇ ਨੇ ਉਹ ਸਾਹਮਣੇ ਆ ਜਾਂਦੇ। ਉਹਨਾਂ ਦੀ ਜਿਹੜੀ ਕਿਤਾਬ ਹੈ ਸ਼ਾਇਰੀ ਦਾ ਮਜਮੂਆ ਜਗਰਾਤੇ, ਉਹਦੇ ਵਿੱਚ ਕੁੱਲ 37 ਨਜ਼ਮਾਂ ਨੇ। ਕੁਛ ਨਜ਼ਮਾਂ ਜਿਹੜੀਆਂ ਮੋਟੀਆਂ ਮੋਟੀਆਂ ਨਜ਼ਮਾਂ, ਉਹਨਾਂ ਦੀਆਂ 94 ਨਜ਼ਮਾਂ ਅਸੀਂ ਵੇਖਦੇ ਹਾਂ। ਵਣ ਦਾ ਬੂਟਾ, ਵਣ ਦਾ ਬੂਟਾ BA ਦੇ ਸਿਲੇਬਸ ਵਿੱਚ ਹੀ ਵੀ ਹੈ। ਮੈਂ ਵਣ ਦਾ ਸੰਘਣਾ ਬੂਟਾ, ਠੰਡੀਆਂ ਮੇਰੀਆਂ ਛਾਵਾਂ, ਮਿੱਠੀਆਂ ਮੇਰੀਆਂ ਪੀਲੂ, ਵੇ ਤੂੰ ਰਾਹੀਆ ਜਾਂਦਿਆ, ਭੁੱਖਣ ਭਾਣਿਆ ਮੰਨਦਿਆ, ਆ ਜਾ ਝੱਟ ਕੁ ਸਾਹ ਲੈ, ਮੇਰੀ ਛਾਵੇਂ ਬਹਿ ਲੈ। ਮੈਂ ਵਣ ਦਾ ਸੰਘਣਾ ਬੂਟਾ, ਠੰਡੀਆਂ ਮੇਰੀਆਂ ਛਾਵਾਂ। ਹੁਣ ਇਹਦੇ ਵਿੱਚ ਅਲਾਮਤ ਵੀ ਹੈ, ਇਹਦੇ ਵਿੱਚ ਮਕਸਦੀਅਤ ਵੀ ਹੈ ਔਰ ਇਹਦੇ ਵਿੱਚ ਜ਼ੁਬਾਨ ਦੀ ਰਵਾਨੀ ਵੀ ਹੈ ਔਰ ਸਲਾਸਤ ਵੀ ਹੈ। ਯਾਨੀ ਉਹਨਾਂ ਨੇ ਅਜਿਹੀ ਗੱਲ ਇਨਸਾਨ ਨੂੰ ਦੱਸੀ ਜਿਹਦੇ ਨਾਲ ਇੱਕ ਅਲਾਮਤ ਵੀ ਨਜ਼ਰ ਆ ਰਹੀ ਹੈ ਔਰ ਉਹਦੇ ਨਾਲ ਨਾਲ ਨੇਕੀ ਕਰਨ ਦਾ ਅਹਿਸਾਸ ਵੀ ਪੁੰਗਰ ਰਿਹਾ। ਯਾਨੀ ਕਿ ਉਹ ਜਦੋਂ ਗੱਲ ਕਰਦੇ ਨੇ ਇੱਕ ਰੁੱਖ ਦੀ, ਔਰ ਇੱਕ ਰੁੱਖ ਇੱਕ ਅਜਿਹਾ ਨੇਕੀ ਦਾ ਬਜ਼ੁਰਗੀ ਦੀ ਅਲਾਮਤ ਬਣ ਜਾਂਦੀ ਹੈ ਜਿਹਦੇ ਨਾਲ ਹਰ ਪਾਸੇ ਜਿਹੜੀ ਹੈ ਉਹ ਅੱਛਾਈ ਚੰਗਿਆਈ ਹੀ ਵਧਾਈ ਜਾ ਰਹੀ ਹੈ। ਇਸੇ ਤਰ੍ਹਾਂ ਉਹਨਾਂ ਦੀ ਨਜ਼ਮ ਹੈ ਖੇਡ ਲੈ, ਉਹ ਪਿਓ ਦੇ ਜਜ਼ਬਾਤ ਦੇ ਹਵਾਲੇ ਨਾਲ ਬਹੁਤ ਖੂਬਸੂਰਤ ਨਜ਼ਮ ਹੈ। ਇੱਕ ਧੀ ਦੇ ਹਵਾਲੇ ਨਾਲ, ਇੱਕ ਧੀ ਦੇ ਹਵਾਲੇ ਨਾਲ ਇੱਕ ਪਿਓ ਕੀ ਸੋਚ ਰਿਹਾ ਹੈ ਔਰ ਉਸ ਪਿਓ ਦੇ ਜਿਹੜੇ ਖਿਆਲਾਤ ਨੇ, ਜਿਹੜੀਆਂ ਸੋਚਾਂ ਨੇ, ਉਸਨੂੰ ਬੜੀ ਖੂਬਸੂਰਤੀ ਦੇ ਨਾਲ ਸ਼ਰੀਫ ਕੁੰਜਾਹੀ ਹੋਰਾਂ ਨੇ ਆਪਣੀ ਇਸ ਨਜ਼ਮ ਦੇ ਵਿੱਚ ਬਿਆਨ ਕੀਤਾ ਹੈ। ਉਹਨਾਂ ਦਾ ਜਿਹੜਾ ਕਹਿਣ ਦਾ ਅੰਦਾਜ਼ ਹੈ ਤੁਸੀਂ ਦੇਖੋਗੇ, ਇੰਝ ਲੱਗਦਾ ਹੈ ਕਿ ਜਿਵੇਂ ਪਿਓ ਧੀ ਨਾਲ ਗੱਲਾਂ ਕਰ ਰਿਹਾ ਔਰ ਉਸੇ ਹੀ ਗੱਲਾਂ ਨੂੰ ਉਸ ਤਰ੍ਹਾਂ ਬਿਆਨ ਕਰਦਾ ਹੈ। ਖੇਡ ਲੈ ਮੇਰੀਏ ਭੋਲੀਏ ਧੀਏ, ਖੇਡ ਲੈ ਗੁੱਡੀਆਂ ਨਾਲ,
ਆਪਣੀਆਂ ਜ਼ਿੱਦਾਂ ਅੜੀਆਂ ਵੀ ਮਨਵਾ ਲੈ ਚਾਰ ਦਿਹਾੜੇ, ਤੇਰਾ ਰਾਹ ਮਲ ਬੈਠੇ ਹੋਏ ਨੇ, ਕਿੰਨੇ ਵਕਤ ਪੁਆੜੇ, ਕਿੰਨੇ ਦੁੱਖ ਜੰਜਾਲ, ਖੇਡ ਲੈ ਖੇਡ ਲੈ ਛੇਤੀ ਛੇਤੀ ਖੇਡ ਲੈ ਗੁੱਡੀਆਂ ਨਾਲ। ਇਹ ਉਹਨਾਂ ਦੀਆਂ ਨਜ਼ਮਾਂ ਦੇ ਵਿੱਚ ਜਿਹੜੀ ਅਕਾਸੀ ਹੈ ਜਜ਼ਬਾਤ ਦੀ, ਉਹ ਨਜ਼ਰ ਆਉਂਦੀ ਹੈ। ਔਰ ਉਹ ਜਜ਼ਬਾਤ ਨਿਕਰ ਜਜ਼ਬਾਤ ਨੇ ਇਸੇ ਲਈ ਅਤੇ ਉਹ ਗੱਲ ਕਰਦਿਆਂ ਹੋਇਆਂ ਪੜ੍ਹਨ ਵਾਲੇ ਉੱਤੇ ਇੱਕ ਖਾਸ ਤਾਸੁਰ ਪੈਦਾ ਕਰ ਦਿੰਦੇ ਨੇ, ਕਿਉਂਕਿ ਉਹਨਾਂ ਕੋਲ ਬਿਆਨਣ ਦਾ ਜਿਹੜਾ ਢੰਗ ਹੈ ਉਹ ਬਹੁਤ ਮਜ਼ਬੂਤ ਹੈ। ਇੱਕ ਨਜ਼ਮ ਉਹਨਾਂ ਦੀ ਅਮਨ ਲਈ, ਉਹ ਤੰਜ਼ੀਆ ਨਜ਼ਮ ਹੈ। ਤੰਸ ਕਿਹਦੇ 'ਤੇ ਕਰ ਰਹੇ ਨੇ? ਜਿਹੜੇ ਅਮਨ ਦੀ ਖਾਹਿਸ਼ ਰੱਖਦੇ ਨੇ ਔਰ ਅਮਨ ਫੈਲਾਉਣਾ ਦੇ ਚਾਹੁੰਦੇ ਨੇ, ਪਰ ਅਸਲ ਵਿੱਚ ਉਹ ਅਮਲ ਦੀ ਗੱਲ ਨਹੀਂ ਕਰਦੇ ਪਏ, ਉਹ ਅਮਲ ਦੀ ਗੱਲ ਨਹੀਂ ਕਰਦੇ ਪਏ, ਉਹ ਅਮਨ ਨੂੰ ਮੁਕਾਉਣਾ ਚਾਹ ਰਹੇ ਨੇ। ਯਾਨੀ ਅਮਨ ਵਾਸਤੇ ਅਮਲ ਨਹੀਂ ਕਰਨਾ ਚਾਹ ਰਹੇ। ਜਿਵੇਂ ਕਿ ਉਹ ਕਹਿੰਦੇ ਨੇ, ਅਜੇ ਅਸੀਂ ਕਈ ਥਾਵੀਂ ਲਾਣੀਆਂ ਬੁਜਾਣੀਆਂ, ਜੀਵੀਆਂ ਦੇ ਤਬਕ ਅਜੇ ਕਈ ਅਸਾਂ ਸਾੜਨੇ, ਅੱਗੇ ਅਸਾਂ ਕਈ ਹੀਰੋਸ਼ੀਮੇ ਨੇ ਉਜਾੜਨੇ, ਅਜੇ ਘੁੱਟ ਅਸਾਂ ਹੋਰੇ ਕਿੰਨਿਆਂ ਦਾ ਭਰਨਾ ਏ, ਅਜੇ ਅਸਾਂ ਅਮਨ ਲਈ ਬੜਾ ਕੁਛ ਕਰਨਾ ਏ, ਅਜੇ ਅਸਾਂ ਅਮਨ ਲਈ ਬੜਾ ਕੁਛ ਕਰਨਾ ਏ। ਇਨੀ ਇਹ ਉਹਨਾਂ ਦੀਆਂ ਨਜ਼ਮਾਂ ਵੀਰ ਤੋਂ ਗੁੰਜਾਦ ਹੈ। ਇਨੀ ਇਹ ਨਜ਼ਮ ਭੈਣ ਅਤੇ ਭਰਾ, ਯਾਨੀ ਕਿ ਇੱਕ ਗ੍ਰਾਂ ਦੇ ਵਿੱਚ, ਇੱਕ ਪਿੰਡ ਦੇ ਵਿੱਚ ਵਸਣ ਵਾਲੇ ਜਦੋਂ ਕਿਧਰੇ ਸਾਲਾਂ ਬਾਅਦ ਮਿਲਦੇ ਨੇ, ਅਤੇ ਫਿਰ ਉਹ ਜਜ਼ਬਾਤੀ ਤੌਰ 'ਤੇ ਹੋ ਇੱਕ ਦੂਜੇ ਦੇ ਜਿਵੇਂ ਨੇੜੇ ਆਉਂਦੇ ਨੇ, ਵੀਰ ਤੋਂ ਗੁੰਜਾਦ ਹੈ, ਲੱਗਦਾ ਤਾਂ ਉਹੀ ਹੈ, ਤੇਰਾ ਨਾਂ ਸ਼ਰੀਫ ਹੈ। ਇੰਨੀ ਖੂਬਸੂਰਤੀ, ਪਾਣੀ ਭਰਨ ਪਿਨਹਾਰੀਆਂ, ਤੇਰਾ ਪਿੰਡ ਮੁਸਾਫਿਰ, ਫਿਰ ਇਸੇ ਤਰ੍ਹਾਂ ਕੌਣ ਹੈ ਖੱਖੜ ਛੇੜੇ, ਸਵਾਣੀਆਂ ਦੇ ਜਜ਼ਬਾਤ ਦੇ ਹਵਾਲੇ ਨਾਲ 53 ਵਿੱਚ ਸਵਾਣੀ ਦਾ ਜਿਹੜਾ ਅੰਦਰ ਹੈ, ਸਵਾਣੀ ਦੇ ਜਿਹੜੇ ਰੰਗ ਨੇ, ਸਵਾਣੀ ਦੀ ਜਿਹੜੀ ਖਿਆਲਾਂ ਦੀ ਉਡਾਰੀ ਏ, ਉਸ ਦੇ ਹਵਾਲੇ ਨਾਲ ਨਜ਼ਮ ਹੈ ਝੂਠਿਆ ਜਹਾਨ ਦਿਆ। ਯਾਨੀ ਇਹ ਨਜ਼ਮ ਤੋਂ, ਨਜ਼ਮ ਦੇ ਸਰਨਾਵੇਂ ਤੋਂ ਹੀ ਲੱਗ ਰਿਹਾ ਕਿ ਇਹਦੇ ਵਿੱਚ ਕਿਸੇ ਔਰਤ ਦੇ ਖਿਆਲਾਤ, ਔਰਤ ਦੇ ਜਜ਼ਬਾਤ ਜਿਹੜੇ ਨੇ ਉਹ ਬਿਆਨ ਕੀਤੇ ਗਏ ਨੇ। ਪੈਂਡੇ ਇੱਕ ਨਜ਼ਮ ਹੈ, ਉਹ ਜੀਵਨ ਦੇ ਬਾਰੇ ਹੈ, ਜੀਵਨ ਨੂੰ ਕਿਵੇਂ ਗੁਜ਼ਾਰਿਆ ਜਾ ਰਿਹਾ ਔਰ ਜੀਵਨ ਦੇ ਕਿਹੜੇ ਰੰਗ ਨੇ, ਔਰ ਜੀਵਨ ਇੱਕ ਸਫ਼ਰ ਵਾਂਗ ਹੈ। ਡੂੰਘਾ ਜ਼ਰਾ ਸੋਚੀਏ ਅਤੇ ਅਸੀਂ ਉਹਦੇ ਨਾਲ ਦੇ, ਡੂੰਘਾ ਜ਼ਰਾ ਸੋਚੀਏ ਅਤੇ ਅਸੀਂ ਉਹਦੇ ਨਾਲ ਦੇ, ਪੈਂਡਿਆਂ ਦੇ ਵਿੱਚ ਪਈ ਉਮਰਾਂ ਨੂੰ ਗੱਲ ਦੇ, ਪੈਂਡੇ ਜਿੰਨੇ ਪਤਾ ਨਹੀਂ ਕਦੋਂ ਕਦੇ ਮੁੱਕਣਾ ਏ, ਕਦੋਂ ਜਾ ਕੇ ਵਕਤਾਂ ਦੇ ਮੁੜ ਕੇ ਨੇ ਸੁੱਕਣਾ, ਕਦੋਂ ਜਾ ਕੇ ਵਕਤਾਂ ਦੇ ਮੁੜ ਕੇ ਨੇ ਸੁੱਕਣਾ ਏ। ਇਹਦੀ ਖੂਬਸੂਰਤੀ ਦੇ ਨਾਲ ਉਹ ਗੱਲ ਕਰ ਰਹੇ ਨੇ, ਇਸ ਪੈਂਡੇ ਨੇ ਕਦੇ ਨਾ ਮੁੱਕਣਾ, ਦਿਲ ਨੂੰ ਮੈਂ ਸਮਝਾਵਾਂ ਨਾਲੇ ਟੁੱਟਦਾ ਜਾਵਾਂ। ਫਿਰ ਉਹਨਾਂ ਦੀ ਨਜ਼ਮ ਮੌਲਾ ਖੈਰ ਗੁਜ਼ਾਰੇ, ਜੰਗ ਦੇ ਵਿੱਚ ਹੋਣ ਵਾਲੀ ਤਬਾਹੀ, ਬਰਬਾਦੀ, ਵਿਛੋੜਾ, ਉਦਾਸੀ, ਕਤਲੋ ਗਾਰਤ, ਇਸ ਨੂੰ ਉਹ ਪਸੰਦ ਨਹੀਂ ਕਰਦੇ, ਉਹ ਅਮਨ ਚਾਹ ਰਹੇ ਨੇ। ਇਸੇ ਲਈ ਅਮਨ ਦੀ ਉਹ ਗੱਲ ਕਰਦਿਆਂ ਹੋਇਆਂ ਅੱਗੇ ਤੋਂ ਅੱਗੇ ਅਮਨ ਦੇ ਵਧਾ ਲਈ ਉਹ ਕੰਮ ਕਰਦੇ ਨੇ। ਡੂੰਘੇ ਵੈਨ ਸੋਚਣਾ ਜਿਹੜੀ ਨਜ਼ਮ ਹੈ, ਵੰਡ ਦੇ ਹਵਾਲੇ ਨਾਲ, ਵੰਡ ਦੇ ਉੱਤੇ ਜੋ ਬੀਤੀ ਔਰ ਜੋ ਉਸ ਦੇ ਸਿੱਟੇ ਨਿਕਲੇ, ਉਨਿੰਦਰੇ ਅਜਿਹੀ ਨਜ਼ਮ ਹੈ ਜਿਹਦੇ ਵਿੱਚ ਸੋਚਾਂ ਦੀ ਪਰਮਾਰ ਰੱਖਣ ਵਾਲੇ ਇਨਸਾਨਾਂ ਦੀ ਗੱਲ ਕੀਤੀ ਗਈ ਹੈ। ਇਸੇ ਤਰ੍ਹਾਂ ਇੱਕ ਨਜ਼ਮ ਵਾਹਗਾ ਪਾਰ ਵਸੀਂਦੇ ਇੱਕ ਸੱਜਣ ਦੇ ਨਾਂ ਹੈ, ਉਹ ਉਹਨਾਂ ਨੇ ਵੰਡ ਨੂੰ ਵੇਖਿਆ ਸੀ, ਵੰਡ ਨੂੰ ਮਹਿਸੂਸ ਕੀਤਾ ਸੀ ਔਰ ਉਸੇ ਵੰਡ ਦੇ ਹਲੇ ਨਾਲ ਉਹਨਾਂ ਦੀਆਂ ਨਜ਼ਮਾਂ ਦੇ ਵਿੱਚ ਨਜ਼ਰ ਆਉਂਦਾ ਹੈ ਉਹ ਵੇਲਾ। ਤੇਰਾ ਪਿੰਡ ਜਿਹੜਾ ਨਜ਼ਮ ਹੈ, ਜਿਹੜੀ ਨਜ਼ਮ ਹੈ ਉਹਦੇ ਵਿੱਚ ਨੋਸਟੈਲਜੀਆ ਮਿਲਦਾ, ਯਾਨੀ ਕਿ ਗਵਾਚੇ ਹੋਏ ਵੇਲੇ ਮਾਜ਼ੀ ਦੇ ਵਿੱਚ ਰਹਿਣਾ ਔਰ ਮਾਜ਼ੀ ਨੂੰ ਹੀ ਪਸੰਦ ਕਰਨਾ। ਅੱਜ ਉਸ ਪਿੰਡ ਦੇ ਮੈਂ ਕੋਲੋਂ ਲੰਘ ਚੱਲਿਆ, ਜਿੱਥੋਂ ਕਦੇ ਹਿਲਣੇ 'ਤੇ ਦਿਲ ਨਹੀਂ ਸੀ ਕਰਦਾ। ਯਾਨੀ ਵੀਰ ਤੋਂ ਪੰਜਾਬ ਆ, ਜਿਵੇਂ ਅਸੀਂ ਦੇਖਿਆ ਉਹਦੇ ਵਿੱਚ ਵੀ ਨੋਸਟੈਲਜੀਆ ਹੈ ਔਰ ਉਹਦੇ ਵਿੱਚ ਵੀ ਜਜ਼ਬਾਤ ਹੈ। ਮੁਸਾਫਿਰ ਜਿਹੜੀ ਨਜ਼ਮ ਹੈ ਉਹਨਾਂ ਦੀ, ਸ਼ਰੀਫ ਕੁੰਜਾਈ ਹੋਰਾਂ ਦੀ, ਉਹਦੇ ਵਿੱਚ ਤਸ਼ਬੀਹਾਂ, ਇਸਤਾਰੇ ਔਰ ਨਵੇਕਲਾਪਨ ਹੋਣ ਦੇ ਨਾਲ ਨਾਲ ਦੁਨੀਆ ਦੇ ਰੰਗ ਵੀ ਜਿਹੜੇ ਨਜ਼ਰ ਆਉਂਦੇ ਨੇ ਔਰ ਪਿੰਡ ਦੀ ਜਿਉਂਦੀ ਜਾਗਦੀ ਹਯਾਤੀ ਦਾ ਮਾਹੌਲ ਜਿਹੜਾ ਉਹ ਸਾਹਮਣੇ ਆ ਜਾਂਦਾ ਹੈ। ਤੇਰਾ ਪਿੰਡਾ ਪੂਰੀ ਤੂਤ ਦੀ,
ਤੇਰੀ ਲਗਰਾਂ ਵਰਗੀ ਬਾਂ ਤੇਰੇ ਬੁੱਲ ਨੇ ਫੁੱਲ ਕਰੀਰ ਦੇ ਤੇਰਾ ਜੋਬਨ ਬੰਨ ਦੀ ਛਾਂ ਇਹ ਛਾਵਾਂ ਸਦਾ ਨਾ ਰਹਿਣੀਆਂ ਰਹਿ ਜਾਏ ਪਿੱਛੇ ਨਾ ਅਸੀਂ ਰੱਬ ਸਬੱਬੀ ਗੋਰੀਏ ਅੱਜ ਆ ਗਏ ਐਸ ਗ੍ਰਾਂ ਅਸਾਂ ਝੱਟ ਦੁਪਹਿਰ ਗੁਜ਼ਾਰਨੀ ਅਸਾਂ ਬਹਿਣਾ ਨਹੀਂ ਪਣਾ ਅਸਾਂ ਪਿੰਡ ਨਾ ਪਾਣੇ ਜੋਗੀਆਂ ਅਸਾਂ ਮਲ ਨਾ ਬਹਿਣੀ ਥਾਂ ਅਸਾਂ ਮਲ ਨਾ ਬਹਿਣੀ ਥਾਂ ਯਾਨੀ ਇਹ ਉਹਨਾਂ ਦੀਆਂ ਨਜ਼ਮਾਂ ਜਿਨ੍ਹਾਂ ਦੇ ਵਿੱਚ ਨਵਾਂਪਨ ਹੈ ਜਿਨ੍ਹਾਂ ਦੇ ਵਿੱਚ ਅਜੇ ਖਿਆਲ ਅਜਿਹੀਆਂ ਸੋਚਾਂ ਨੇ ਜਿਹੜੀਆਂ ਇਨਸਾਨ ਨੂੰ ਨਵੇਂ ਰਾਹਾਂ 'ਤੇ ਪਾਉਂਦੀਆਂ ਨੇ ਇਸ ਤਰ੍ਹਾਂ ਉਹਨਾਂ ਦੀ ਦੂਜੀ ਕਿਤਾਬ ਔੜਕ ਹੁੰਦੀ ਲੋਹ ਔੜਕ ਹੁੰਦੀ ਲੋਹ ਦੇ ਵਿੱਚ ਨਜ਼ਮਾਂ ਦੇ ਨਾਲ ਨਾਲ ਗਜ਼ਲਾਂ ਵੀ ਮੌਜੂਦ ਯਾਨੀ ਕਿ ਪਹਿਲੀ ਜਿਹੜੀ ਕਿਤਾਬ ਹੈ ਜਗਰਾਤੇ ਉਹਦੇ ਵਿੱਚ ਸਿਰਫ ਸਾਨੂੰ ਨਜ਼ਰ ਆ ਰਿਹਾ ਹੈ ਕਿ ਉਹਦੇ 'ਚ ਸਿਰਫ ਨਜ਼ਮਾਂ ਨੇ ਲੇਕਿਨ ਇਹਦੇ ਵਿੱਚ ਗਜ਼ਲਾਂ ਵੀ ਨੇ ਔਰ ਉਹ 54 ਨਜ਼ਮਾਂ ਅਤੇ 42 ਗਜ਼ਲਾਂ ਨੇ ਇਸ ਦਾ ਦਿਬਾਚਾ ਅਸਲਮ ਰਾਣਾ ਹੋਰਾਂ ਨੇ ਲਿਖਿਆ ਹੈ ਨਿੱਕੀਆਂ ਨਿੱਕੀਆਂ ਨਜ਼ਮਾਂ ਦੇ ਵਿੱਚ ਤਾਸੁਰ ਬਹੁਤ ਵੱਡਾ ਹੈ ਜਿਵੇਂ ਉਹਨਾਂ ਦੀ ਨਜ਼ਮ ਹੈ ਚੱਲ ਕੱਲ੍ਹ ਕਿਸੇ 'ਤੇ ਮਰਦਾ ਸਾਂ ਕੱਲ੍ਹ ਕਿਸੇ 'ਤੇ ਮਰਦਾ ਸਾਂ ਹੁਣ ਸੋਚਾਂ 'ਤੇ ਹਾਸਾ ਆਵੇ ਹੁਣ ਸੋਚਾਂ 'ਤੇ ਹਾਸਾ ਆਵੇ ਇੰਜ ਦੇ ਝੱਲ ਵੀ ਕਰਦਾ ਸਾਂ ਯਾਨੀ ਉਹ ਨਜ਼ਮਾਂ ਦੇ ਵਿੱਚ ਬਹੁਤ ਥੋੜ੍ਹੇ ਲਫ਼ਜ਼ਾਂ ਦੇ ਨਾਲ ਬਹੁਤ ਵੱਡੀ ਗੱਲ ਕਰਨਾ ਇਹ ਸ਼ਰੀਫ ਕੁੰਜਾਹੀ ਹੋਰਾਂ ਦਾ ਹੀ ਇੱਕ ਫਨ ਹੈ ਔਰ ਉਹਨਾਂ ਦੇ ਹੀ ਫਨ ਦੀ ਖੂਬਸੂਰਤੀ ਹੈ ਜਿਹੜੀ ਅਸੀਂ ਮਹਿਸੂਸ ਕਰਦੇ ਹਾਂ ਗਜ਼ਲ ਜਿਹੜੀਆਂ ਨੇ 42 ਗਜ਼ਲਾਂ ਇਹਨਾਂ ਨੇ ਇਹਦੇ ਵਿੱਚ ਲਿਖੀਆਂ ਨੇ ਔਰ 42 ਗਜ਼ਲਾਂ ਦੇ ਵਿੱਚੋਂ ਕੁਛ ਗਜ਼ਲਾਂ ਦੇ ਇੱਕ ਦੋ ਸ਼ੇਰ ਦੇਖ ਲਓ ਹਰੇ ਹਰੇ ਰੁੱਖਾਂ ਵਿੱਚ ਸਭ ਤੋਂ ਵੱਖਰਾ ਸੀ ਉਹ ਰੁੱਖ ਕੋਈ ਨਾ ਜਾਣੇ ਉਹ ਕਿਉਂ ਸੁੱਕਿਆ ਕੀ ਸੀ ਉਹਨੂੰ ਦੁੱਖ ਇੱਕ ਹੋਰ ਸ਼ੇਰ ਖਾ ਕੇ ਤਰਸ ਮੈਂ ਜਿਸ ਘੁੱਗੀ 'ਤੇ ਜਾਲ ਆਪਣਾ ਵੱਢ ਦਿੱਤਾ ਜ਼ਾਲਮ ਕਹੇ ਸ਼ਰੀਫ ਉਹ ਮੈਨੂੰ ਰੁੱਖ 'ਤੇ ਬੈਠੀ ਹੋਈ ਯਾਨੀ ਕਿ ਉਹਨੂੰ ਹੀ ਜ਼ਾਲਮ ਕਹਿ ਰਹੀ ਹੈ ਇਨੀ ਛੋਟੀਆਂ ਨਜ਼ਮਾਂ ਦੇ ਵਿੱਚ ਜਿੱਥੇ ਉਹਨਾਂ ਨੇ ਵੱਡੀ ਗੱਲ ਕੀਤੀ ਉੱਥੇ ਗਜ਼ਲ ਦੇ ਇੱਕ ਇੱਕ ਸ਼ੇਰ ਦੇ ਵਿੱਚ ਇੰਝ ਲੱਗਦਾ ਹੈ ਕਿ ਜਿਵੇਂ ਪੂਰੀ ਪੂਰੀ ਨਜ਼ਮ ਜਿਹੜੀ ਹੈ ਉਹ ਸਮੋ ਦਿੱਤੀ ਹੋਏ ਔਰ ਪੂਰੀਆਂ ਗੱਲਾਂ ਜਿਹੜੀਆਂ ਨੇ ਉਹਦੇ ਵਿੱਚ ਸਾਨੂੰ ਨਜ਼ਰ ਆ ਰਹੀਆਂ ਨਜ਼ਮ ਰੁੱਤਾਂ ਦੇ ਵਿੱਚ ਜੀਵਨ ਕਿਵੇਂ ਬਦਲ ਰਿਹਾ ਸਮਾਜ ਕਿਵੇਂ ਬਦਲ ਰਿਹਾ ਔਰ ਸਮਾਜ ਦੇ ਲੋਕਾਂ ਦੇ ਜਿਹੜੇ ਅਹਿਸਾਸ ਨੇ ਉਹ ਕਿਵੇਂ ਬਦਲ ਰਹੇ ਨੇ ਜੱਗ ਦਾ ਇਹ ਦਸਤੂਰ ਪੁਰਾਣਾ ਠਾਰ ਜਿਨ੍ਹਾਂ ਨੇ ਸਿਰ 'ਤੇ ਜਾਲੇ ਨਵੀਂ ਬਸੰਤੀ ਲੀੜੇ ਉਹੀ ਨਵੇਂ ਬਸੰਤੀ ਲੀੜੇ ਉਹ ਔੜਕ ਪਾਨ ਦੁਆਲੇ ਫਿਰ ਇਸ ਤਰ੍ਹਾਂ ਉਹਨਾਂ ਦੀ ਇੱਕ ਨਜ਼ਮ ਹੈ ਔੜਕ ਹੁੰਦੀ ਲੋ ਜਿਸ ਦੇ ਸਰਨਾਵੇ ਨਾਲ ਉਹਨਾਂ ਨੇ ਕਿਤਾਬ ਦਾ ਸਰਨਾਵਾ ਵੀ ਰੱਖਿਆ ਹੈ ਉਹ ਫਸਟ ਈਅਰ ਦੇ ਸਿਲੇਬਸ ਵਿੱਚ ਵੀ ਸ਼ਾਮਿਲ ਹੈ ਉਹਦੀਆਂ ਕੁਛ 17 ਮਿਸਰੇ ਦੇਖਦੇ ਹਾਂ ਨੇਰੇ ਦੇ ਵਿੱਚ ਚਮਕਣ ਤਾਰੇ ਨੂਰ ਦੇ ਖੋਜੀ ਮੇਰੇ ਤੇਰੇ ਵਾਂਗੂ ਸਾਰੇ ਆਪਣੇ ਆਪ ਨੂੰ ਡੋਬ ਕੇ ਆਉਣਾ ਡੁੱਬੇ ਹੋਏ ਸੂਰਜ ਤਾਰੇ ਜਾਨ 'ਤੇ ਆਪਣੀ ਹੇਲ ਕੇ ਪੁੱਜੇ ਜੋ ਮੰਜ਼ਿਲ 'ਤੇ ਪੁੱਜੇ ਜਿਹੜਾ ਆਪਣੀ ਰੱਤ ਦੇ ਕਤਰੇ ਰਾਹ ਵਿੱਚ ਦੇਵੇ ਗੋ ਇੰਜ ਦਿਲਾਂ ਨਾ ਚਿੱਥਿਆਂ ਪੋ ਔੜਕ ਹੁੰਦੀ ਲੋ ਇੱਕ ਬਹੁਤ ਹੀ ਖੂਬਸੂਰਤੀ ਦੇ ਨਾਲ ਉਹਨਾਂ ਨੇ ਆਪਣੇ ਵੇਲੇ ਦੀ ਵੀ ਗੱਲ ਕੀਤੀ ਔਰ ਆਉਣ ਵਾਲੇ ਵੇਲੇ ਦੀ ਵੀ ਬਾਰੇ ਜਿਵੇਂ ਦੱਸ ਰਹੇ ਨੇ ਉਹਨਾਂ ਦੀ ਨਜ਼ਮ ਹਾਠਾਂ ਚੜੀਆਂ 1975 ਦੇ ਵਿੱਚ ਸੈਲਾਬ ਨਾਲ ਜਿਹੜੀ ਤਬਾਹੀ ਬਰਬਾਦੀ ਹੋਈ ਗੁਜਰਾਤ ਦੇ ਆਲ ਦੁਆਲੇ ਅਤੇ ਉਸ ਦੇ ਹਵਾਲੇ ਨਾਲ ਇੱਕ ਨਜ਼ਮ ਹੈ ਹਾਠਾਂ ਚੜੀਆਂ ਜੀਵਨ ਦੀ ਇਸ ਨੈ ਅੰਦਰ ਉਹਨਾਂ ਲੋਕਾਂ ਦੀ ਗੱਲ ਹੈ ਜੋ ਹੱਕ ਦਾ ਸੱਚ ਦਾ ਸਾਥ ਦੇ ਰਹੇ ਨੇ ਔਰ ਫਿਰ ਉਹ ਕਿਵੇਂ ਔਕੜਾਂ ਸਹਿ ਰਹੇ ਨੇ ਉਸ ਦੇ ਹਵਾਲੇ ਨਾਲ ਇੰਗਲਿਸ਼ ਮੀਡੀਅਮ ਨਜ਼ਮ ਉਹਨਾਂ ਦੀ ਤੰਦੂਰੀ ਜਿਹੜੀ ਨਜ਼ਮ ਹੈ ਉਹ ਅਜਿਹੀ ਨਜ਼ਮ ਹੈ ਜਿਹਦੇ ਵਿੱਚ ਅਲਾਮਤ ਦਾ ਅੰਦਾਜ਼ ਜਿਹੜਾ ਹੈ ਅਲਾਮਤੀ ਅੰਦਾਜ਼ ਹੈ ਉਹ ਸਾਨੂੰ ਬਹੁਤ ਤਗੜਾ ਮਿਲਦਾ ਹੈ ਕਿ ਸ਼ਰੀਫ ਕੁੰਜਾਈ ਹੋਰੀ ਇੱਥੇ ਅਜੇ ਅਲਾਮਤ ਨਿਗਾਰ ਨਜ਼ਰ ਆਉਂਦੇ ਜਿਨ੍ਹਾਂ ਨੇ ਰਾਤ ਅਤੇ ਦਿਨ ਦੇ ਚੱਕਰ ਨੂੰ ਤੰਦੂਰੀ ਅਤੇ ਸਦਰਾਂ ਨੂੰ ਰੁੱਖ ਨਾਲ ਤਸ਼ਬੀਹ ਦੇ ਕੇ ਅਜਿਹੀ ਖੂਬਸੂਰਤੀ ਦੇ ਨਾਲ ਇਨਸਾਨ ਨੂੰ ਮੈਸੇਜ ਦਿੱਤਾ ਹੈ ਔਰ ਉਸ 'ਤੇ ਕਈ ਸਵਾਲ ਜਿਹੜੇ ਚੁੱਕ ਦਿੱਤੇ ਨੇ ਇਹ ਖੂਬਸੂਰਤ ਨਜ਼ਮਾਂ ਜਿਹੜੀਆਂ ਨੇ ਉਹਨਾਂ ਦੀਆਂ ਖਾਸ ਪਛਾਣ ਜਿਹੜੀਆਂ ਨੇ ਉਹ ਰੱਖਦੀਆਂ ਨੇ
ਇਸ ਤਰ੍ਹਾਂ ਉਹਨਾਂ ਦੀ ਇੱਕ ਨਜ਼ਮ ਜਿਹੜੀ ਹੈ ਸ਼ਰੀਫ ਕੁੰਜਾਈ ਹੋਰਾਂ ਦੀ, ਮੇਰੇ ਬੋਲ ਅਵੱਲੇ, ਉਹਦੇ ਵਿੱਚ ਸਮਾਜ ਦੇ ਉਸ ਤਬਕੇ ਨੂੰ ਵੰਗਾਰਿਆ ਗਿਆ ਹੈ ਜੋ ਹਵਸ ਦੇ ਪੁਜਾਰੀ ਨੇ ਔਰ ਉਹਨਾਂ ਨੇ ਮਨਫੀ ਅੰਦਾਜ਼ ਰੱਖਿਆ ਹੈ। ਅੱਜ ਮੈਂ ਭੈੜਾ, ਅੱਜ ਮੈਂ ਝੂਠਾ, ਮੇਰੇ ਬੋਲ ਅਵੱਲੇ, ਚੰਗ ਤੁਹਾਡੀ ਹੱਟੀ ਵਿਕਦਾ, ਸੱਚ ਤੁਹਾਡੇ ਪੱਲੇ। ਅੱਜ ਵੀ ਜੇ ਮੈਂ ਅੱਖ ਮਟਕੇ ਦੇਈ ਗੀਤ ਸੁਣਾਵਾਂ, ਬਾਲ ਨਾਦ ਦੇ ਚੇਲੇ ਵਾਲੀ ਥਾਂ ਥਾਂ ਨਾਦ ਵਜਾਵਾਂ, ਕਿੱਸਿਆਂ ਦੇ ਵਿੱਚ ਰਾਂਝਾ ਬਣ ਕੇ ਜਿਸ ਘਰ ਵਕਤ ਗੁਜ਼ਾਰਾਂ, ਉਸੇ ਘਰ ਦੀਆਂ ਕੁੜੀਆਂ ਕੱਢਾਂ, ਉੱਥੇ ਹੀ ਸੰਨ ਮਾਰਾਂ, ਰੰਨਾਂ ਦੀ ਜੇ ਇੱਕ ਇੱਕ ਕਰਕੇ ਸਿਰ ਤੋਂ ਪੈਰਾਂ ਤਾਈਂ, ਵਾਰੋ ਵਾਰੀ ਚਸਕੇ ਲੈ ਕੇ ਕਰਾਂ ਮੈਂ ਸਿਫਤ ਸੁਣਾਈ, ਤਾਂ ਤੇ ਮੈਨੂੰ ਚੰਗਾ ਜਾਣੋ, ਮੇਰੀਆਂ ਵਾਰਾਂ ਗਾਓ, ਮੇਰੇ ਇੱਕ ਇੱਕ ਮਿਸਰੇ ਉੱਤੇ ਰਾਲਾਂ ਪੇ ਟਪਕਾਓ, ਜੇ ਮੈਂ ਆਖਾਂ ਅਸੀਂ ਤੁਸੀਂ ਹਾਂ ਇੱਕ ਆਦਮ ਦੇ ਜਾਏ, ਕਿਉਂ ਮੁੜ ਇੱਕ ਵਿਗਾੜਾਂ ਕੱਟੇ ਤੇ ਇੱਕ ਵਿਹਲੀਆਂ ਖਾਏ, ਜੇ ਮੈਂ ਆਖਾਂ ਦੁਨੀਆਂ ਉੱਤੇ ਬੇਘਰ ਕੋਈ ਨਾ ਹੋਵੇ, ਜੇ ਮੈਂ ਆਖਾਂ ਬੁੱਢੇ ਵੇਲੇ ਟੋਕਰੀ ਕੋਈ ਨਾ ਟੋਏ, ਜੇ ਮੈਂ ਆਖਾਂ ਮਿੱਸਾ ਲੂਣਾ ਸਾਰੇ ਰਲ ਕੇ ਖਾਈਏ, ਇੱਕ ਦੂਜੇ ਦੀਆਂ ਬਾਹਾਂ ਬਣੀਏ, ਨਾਲੇ ਪਾਰ ਵੰਡਾਈਏ, ਜੇ ਮੈਂ ਆਖਾਂ ਝਗੜੀਆਂ ਵਾਲੀਆਂ ਸਾਰੀਆਂ ਮਿਸਲਾਂ ਠੱਪੀਏ, ਮਾਰ ਮਕਾਓ ਗੱਲਾਂ ਦੇ ਵਿੱਚ ਨਾ ਹਫੀਏ ਨਾ ਖਪੀਏ, ਤਾਂ ਮੈਂ ਭੈੜਾ ਤਾਂ ਮੈਂ ਝੂਠਾ, ਮੇਰੇ ਬੋਲ ਅਵੱਲੇ, ਚੰਗ ਤੁਹਾਡੀ ਹੱਟੀ ਵਿਕਦਾ, ਸੱਚ ਤੁਹਾਡੇ ਪੱਲੇ। ਬਹੁਤ ਹੀ ਖੂਬਸੂਰਤੀ ਦੇ ਨਾਲ ਉਹਨਾਂ ਨੇ ਆਪਣੀ ਸ਼ਾਇਰੀ ਦੇ ਵਿੱਚ ਹਰ ਉਸ ਤਬਕੇ ਦੀ ਗੱਲ ਕੀਤੀ ਹੈ ਜੋ ਮਾੜਾ ਹੈ ਔਰ ਜੋ ਤਬਦੀਲੀ ਦਾ ਚਾਹਵਾਨ। ਚਾਤੀਆਂ ਉਹਨਾਂ ਦੀ ਨਜ਼ਮਾਂ ਦੀ ਤਨਕੀਦ ਦੀ ਕਿਤਾਬ, ਖੋਜ ਪਰਖ ਦੀ ਜਿਹੜੀ ਕਿਤਾਬ ਹੈ 1960 ਦੇ ਵਿੱਚ ਜਿਹੜੀ ਛਪੀ, ਜਿਹੜੀ ਉਹਨਾਂ ਦੇ ਵਿੱਚ ਜਿਹੜੇ ਮਜ਼ਮੂਨ ਨੇ ਉਹਨਾਂ ਦੇ ਕੁਝ ਚੋਣਵਿਆਂ ਦਾ ਮਜ਼ਮੂਨਾਂ ਦਾ ਜ਼ਿਕਰ ਜੇ ਅਸੀਂ ਕਰੀਏ, ਇੱਕ ਸੀ ਬੱਦੂ ਇੱਕ ਸੀ ਊਂਠ, ਪੰਜਾਬੀ ਜ਼ਬਾਨ ਦੇ ਹਵਾਲੇ ਨਾਲ ਹੀ ਜਿਵੇਂ ਪੰਜਾਬੀ ਦੇ ਨਾਲ ਹੋਇਆ ਔਰ 1947 ਤੋਂ ਪਹਿਲੇ ਔਰ 1947 ਤੋਂ ਬਾਅਦ ਜਿਹੜਾ ਉਹਦੇ ਨਾਲ ਇਸਤਸਾਲ ਹੁੰਦਾ ਰਿਹਾ ਉਸ ਦੇ ਹਵਾਲੇ ਨਾਲ ਬਹੁਤ ਹੀ ਹਕੀਕੀ ਅੰਦਾਜ਼ ਨਾਲ ਉਹਨਾਂ ਨੇ ਬਿਆਨ ਕੀਤਾ। ਕੁਝ ਪੰਜਾਬੀ ਸ਼ਾਇਰੀ ਬਾਰੇ, ਰਿਗਵੇਦ ਨੂੰ ਪੰਜਾਬੀ ਦੀ ਪਹਿਲੀ ਕਿਤਾਬ ਸ਼ਰੀਫ ਕੁੰਜਾਈ ਹੋਰਾਂ ਨੇ ਹੀ ਪਹਿਲੀ ਵਾਰੀ ਮੰਨਿਆ, ਬਾਅਦੋਂ ਹੋਰ ਵੀ ਮਨ ਆਏ ਖੋਜਕਾਰ ਜਿਨ੍ਹਾਂ ਨੇ ਇਸ ਨੂੰ ਲਿਖਿਆ। ਲੋਰੀਆਂ, ਲੋਰੀਆਂ ਅਤੇ ਥਾਲ, ਲੋਕ ਗੀਤ, ਮੁਕਬਲ ਦੀ ਹੀਰ, ਮੁਕਬਲ ਦੀ ਹੀਰ ਦੇ ਹਵਾਲੇ ਨਾਲ ਜਿਹੜਾ ਇਹ ਮਜ਼ਮੂਨ ਹੈ, ਪਹਿਲਾ ਮਜ਼ਮੂਨ ਲਿਖਿਆ ਗਿਆ ਸਾਡੇ ਇਸ ਪੰਜਾਬ ਦੇ ਅੰਦਰ। ਰਾਂਝਾ ਇੱਕ ਵਿਗੜਿਆ ਹੋਇਆ ਬਾਲ, ਨਫਸੀਅਤੀ ਤੌਰ 'ਤੇ ਹੀਰ ਵਾਰਿਸ ਸ਼ਾਹ ਦੇ ਵਿੱਚੋਂ ਰਾਂਝੇ ਦੇ ਕਿਰਦਾਰ ਨੂੰ ਨਫਸੀਅਤੀ ਪੱਖ ਨਾਲ ਵੇਖਿਆ ਗਿਆ। ਇਸੇ ਤਰ੍ਹਾਂ ਹੀ ਹੀਰ ਇੱਕ ਜ਼ਿੱਦਲ ਕੁੜੀ ਦੇ ਹਵਾਲੇ ਨਾਲ ਵੀ ਇਹੀ ਮੌਜੂ ਉਹਨਾਂ ਨੇ ਨਫਸੀਅਤੀ ਪਿਛੋਕੜ ਦੇ ਹਵਾਲੇ ਨਾਲ ਕਿਰਦਾਰ ਨੂੰ ਵੇਖਿਆ। ਵਾਰਿਸ ਸ਼ਾਹ ਦਾ ਪੰਜਾਬ BA ਦੇ ਸਿਲੇਬਸ ਵਿੱਚ ਵੀ ਹੈ, ਉਹਦੇ ਵਿੱਚ ਉਸ ਵੇਲੇ ਦਾ ਪੰਜਾਬ ਅਤੇ ਅੱਜ ਦੇ ਪੰਜਾਬ ਵਿੱਚ ਜਿਹੜੀ ਮਮਾਸਲਤ ਹੈ, ਜਿਹੜੀਆਂ ਸਾਂਝੀਆਂ ਕਦਰਾਂ ਨੇ ਉਸ ਨੂੰ ਦੇਖਿਆ ਗਿਆ ਔਰ ਸਾਂਝ ਜਿਹੜੀ ਕਿਸ ਤਰ੍ਹਾਂ ਮਨਫੀ ਮਸਬਤ ਹਰ ਰੰਗ ਦੇ ਨਾਲ ਵੇਖਿਆ ਗਿਆ। ਸੈਫੁਲ ਮਲੂਕ ਵਾਲੀ ਚਾਤ, ਇੱਕ ਬਹੁਤ ਹੀ ਨੱਡਰ ਅਤੇ ਬੇਬਾਕ ਨਕਾਦ ਦੇ ਹਵਾਲੇ ਨਾਲ ਇਸ ਮਜ਼ਮੂਨ ਨੂੰ ਪੇਸ਼ ਕੀਤਾ ਜਾ ਸਕਦਾ ਹੈ। ਤ੍ਰਿੰਜਨ ਵਾਲੀ ਚਾਤ, ਤ੍ਰਿੰਜਨ ਅਹਿਮਦ ਰਾਈ ਹੋਰਾਂ ਦਾ ਸ਼ੇਰੀ ਮਜਮੂਆ ਸੀ, ਆਪਣੇ ਵੇਲੇ ਦੇ ਜਿਹੜੇ ਅਦਬ ਹੈ, ਜਿਹੜਾ ਉਸ ਵੇਲੇ ਦਾ ਰਚਿਆ ਜਾ ਰਿਹਾ ਅਦਬ ਸੀ, ਉਸ ਦੇ ਹਵਾਲੇ ਨਾਲ ਆਪਨੇ ਤਨਕੀਦੀ ਲੇਖ ਲਿਖਿਆ। ਦਿਲ ਦਰਿਆ ਵੱਲ ਇੱਕ ਚਾਤ, ਅਬਦੁਲ ਮਜੀਦ ਪੱਟੀ ਦਾ ਸ਼ੇਰੀ ਪਰਾਗਾ ਹੈ। ਅਬਦੁਲ ਮਜੀਦ ਪੱਟੀ ਦੀ ਕਿਤਾਬ ਦਿਲ ਦਰਿਆ, ਬਲਕਿ ਉਹਨਾਂ ਦਾ ਥੇਡਾ ਜਿਹੜਾ ਨਾਵਲ ਵੀ ਹੈ ਉਹ ਵੀ ਤੁਹਾਨੂੰ ਯਾਦ ਹੋਏਗਾ। ਸਨਿਓੜੇ ਅਮਰਤਾ ਪ੍ਰੀਤਮ ਦੀ ਸ਼ਾਇਰੀ ਦਾ ਮਜਮੂਆ ਸੀ ਜਿਹੜਾ ਗੁਰਮੁਖੀ ਵਿੱਚ ਛਪਿਆ, ਉਸ ਦੇ ਹਵਾਲੇ ਨਾਲ ਇੱਕ ਮਜ਼ਮੂਨ ਹੈ ਉਹ ਇਹਦੇ ਵਿੱਚ ਸ਼ਾਮਿਲ ਕੀਤਾ ਗਿਆ। ਸ਼ਰੀਫ ਕੁੰਜਾਈ ਹੋਰਾਂ ਨੇ ਆਪਣੇ ਵੇਲੇ ਜੋ ਲਿਖਿਆ, ਜਿੰਨਾ ਤਗੜਾ ਲਿਖਿਆ, ਉਹ ਅੱਜ ਵੀ ਪੰਜਾਬੀ ਅਦਬ ਦੇ ਵਿੱਚ ਕਦੀ ਵੀ ਭੁੱਲਿਆ ਨਹੀਂ ਜਾ ਸਕਦਾ ਔਰ ਉਸਨੂੰ ਕਦੇ ਵੀ ਵਸਾਰਿਆ ਨਹੀਂ ਜਾ ਸਕਦਾ। ਯਾਨੀ ਆਪ ਦੀਆਂ ਲਿਖਤਾਂ, ਆਪ ਨੇ ਜੋ ਪੰਜਾਬੀ ਨੂੰ ਅਦਬ ਨੂੰ ਦਾਨ ਕੀਤਾ ਉਹ ਹਮੇਸ਼ਾ ਯਾਦ ਰੱਖਿਆ ਜਾਏਗਾ। ਔਰ ਸ਼ਰੀਫ ਕੁੰਜਾਈ ਦੇ ਹਵਾਲੇ ਨਾਲ ਪੁਰਾਣੇ ਪਾਕ ਦਾ ਜਿਹੜਾ ਤਰਜਮਾ ਉਹਨਾਂ ਨੇ ਕੀਤਾ ਉਹ ਉਹਨਾਂ ਨੂੰ ਰਹਿੰਦੀ ਦੁਨੀਆ ਤੱਕ ਅਮਰ ਕਰਦਾ ਰਹੇਗਾ, ਕਿਉਂਕਿ ਇੱਕ ਬਹੁਤ ਹੀ ਮੁਸ਼ਕਿਲ ਔਰ ਜੋਖਮ ਭਰਿਆ ਕੰਮ ਸੀ ਔਰ ਕਿਉਂਕਿ ਇਸਦਾ ਤਰਜਮਾ ਕਰਨਾ ਔਖਾ ਹੈ,
ਕਿਸੇ ਵੀ ਮਜ਼ਹਬੀ ਕਿਤਾਬ ਦਾ ਤਰਜਮਾ ਕਰਨਾ ਔਰ ਫਿਰ ਉਸ ਦਾ ਹੱਕ ਅਦਾ ਕਰਨਾ ਔਖਾ ਹੋ ਜਾਂਦਾ ਹੈ। ਆਪਨੇ ਸ਼ਰੀਫ ਕੁੰਜਾਈ ਹੋਰਾਂ ਨੇ ਫਿਰ ਮਿਹਨਤ ਕੀਤੀ, ਆਪਨੇ ਆਪਣੀ ਸਾਰੀ ਹਯਾਤੀ ਪੰਜਾਬੀ ਅਦਬ ਦੀ ਸੇਵਾ ਵਿੱਚ ਲਾ ਦਿੱਤੀ। ਆਖਰੀ ਦਮ ਤੀਕ ਗੁਜਰਾਤ ਵਿੱਚ ਵੱਸਦਿਆਂ ਹੋਇਆਂ ਇਲਮੀ, ਅਦਬੀ, ਤਨਕੀਦੀ ਅਤੇ ਤਹਿਕੀਕੀ ਕੰਮ ਵਿੱਚ ਰੁੱਝੇ ਰਹੇ। ਆਪ 21 ਜਨਵਰੀ 2007 ਈਸਵੀ ਨੂੰ ਆਪਣੇ ਰੱਬ ਨਾਲ ਜਾ ਮਿਲੇ।